रिश्ता करा, रिश्ता करा, रिश्ता करा देंगे। करा फिर कुड़ी की उम्र कितनी को? कुड़ी की उम्र हैगी 18 साल। 18 साल मुंडे की उम्र एदा मतलब भी 20 साल होनी चाहिए। हां 2 साल का फर्क होना चाहिए। जड़ी कुड़ी जड़ी ओ कॉलेज करदी है? ओ बट्टे मु कॉलेज पढ़दी आ ओ। अच्छा पढ़दी है, पढ़दी है। आहो मैं भी पंडा ओदे वास्ते रिश्ता करा दिन्ने आ। करा दे। मैं कहना भी मुंडे की उम्र 20 साल। मुंडे की उम्र 20 साल। जे भी 20 साल का नाम मिले तो 5-5 साल के चार चलन गए। अच्छा पंडा मैं सुनया भी तेरी जी वी भैन चंडीगढ़ वही है। भैन चंडीगढ़ वही। चंडीगढ़ हाँ चंडीगढ़ वही है। मैं भी पंडा गल सुन ला। हाँ मैं भरावा भैन को जो गया। हाँ जो भैन को गया। अच्छा मैं भरावा भी पंड तेन पता पिंडा च साग वाधू होता। साग मैं साग लै गया पंड भर के। पंड भर के? मैं पंड भर के साग लै गया पिंडा। साग लै गया। चलो मैं साग लै गया फिर मेरी भैन ने मेरे मूहरे लिया के एक चीज ही रखती। ऐ रखती? ऐ रखती। अच्छा कहती लै जीजा पीजा। पीजा? मैं कह सौरिये खाने वाली चीज नही है पीजा। ओ पीजा ही होंगे। आहो आहो पीजा ही होंगे खाने वाला होगा खाने वाला। आहो आहो चलो भरावा सारा को कर करा के। अच्छा मेरी भैन कहंदी भी इत्थे बाहर नहीं जांदे हुंदे। इत्थे बाहर नहीं जांदे? इत्थे घरे ही सब कुछ हो जांदा। अच्छा चंडीगढ़ कहंदे भी बाहर नहीं जांदे घरे ही सब कुछ? घरे ही सारा कुछ। उन्होंने मैनूं ऐ जो तूतरी जी नपी ना नपी मेरे तो तलवार वांगू बजी भरावा। टूटी टूटी आहो तलवार वांगू जो बजी फिर जिथे अपनी वड्डी भैन ब्याही है मैनूं चंडीगढ़ उत्थे लैके चल। ना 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 तैनूं चंडीगढ़ नहीं लैके जाना तेरी नीत बहुत माड़ी है। ओ नहीं नीत माड़ी? ओ नीत तेरी बहुत माड़ी। मैं तैनूं चंडीगढ़ नहीं लैके जाना। मैं गुस्से हो जाऊंगा मैनूं लैके चल नाल। ओ एवें गुस्से हो जाएगा? ओ भरावा तेरी नीत माड़ी है। मेरी एक गल सुन ला। हां तैनूं लै जाऊंगा। लै जी भाई भाई पर मैं तेरा टेस्ट लैना। टेस्ट? हां लै ला। भी उत्थे तैनूं पता अपनी कुड़ी है। हां ते अपनी कुड़ी जदों तैनूं सारा कुछ पता। अपनी कुड़ी जो सारा कुछ तेन पता ही है। भी उत्थे जाके आपां तेन पता दवाइयां पाइयां कोले खाना पीना नहीं हुंदा। आपां जड़ के कुड़ी दे घर दा पानी तक नहीं पीना। हां जदों आपां नूं तैनूं ओह कहण कहण जदों कहण भी आ चीज खाणा आ चीज खाणा तू कहीं खा के आया। अच्छा आए कहना है? हां खा के आया। खा के आया। अच्छा कोई चीज कहण भी आ पी ला पी ला तू कहीं पी के आया। इन्नी गल ही है? इन्नी गल ही है। खा के आया ते पी के आया बस। हां लवां तेरा टेस्ट। ला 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 ਲਵੀ ਮੈਂ ਜੇ ਉਹਨਾਂ ਨੇ ਕਿਹਾ ਵੀ ਲੱਡੂ ਖਾਲਾ ਖਾ ਕੇ ਆਇਆ ਅੰਬ ਖਾਲਾ ਖਾ ਕੇ ਆਇਆ ਚਪੇੜੇ ਖਾਲਾ ਖਾ ਕੇ ਫੇਰ ਅੱਲਾ ਰਤੀਆ ਉਹ ਮਤੀਰਾ ਖਾਲਾ ਖਾ ਕੇ ਆਇਆ ਜੂਸ ਪੀਲਾ ਪੀ ਕੇ ਆਇਆ ਗੰਨੇ ਦਾ ਜੂਸ ਪੀਲਾ ਪੀ ਕੇ ਆਇਆ ਠੰਡਾ ਪੀਲਾ ਪੀ ਕੇ ਆਇਆ ਭੂਤ ਪੀਲਾ ਉਹ ਹਟ ਜਾ ਕਰ ਉਹ ਚਪੇੜਾ ਮਾਰੀ ਜਾਣਾ ਭੂਤ ਪੈ ਜਾਣਾ ਜਾ ਮੈਂ ਤੇਰੀ ਕੁੜੀ ਦੇ ਘਰੇ ਨਹੀਂ ਜਾਂਦਾ ਜਾ ਜਾ ਹਾਂ ਨਹੀਂ ਜਾਂਦਾ ਤਾਂ ਆ ਜਾ ਫਿਰ ਲੈ ਵੀ ਮੇਰੀ ਗੱਲ ਸੁਣ ਲੈ ਅੱਛਾ ਪੰਡਾ ਮੈਂ ਤੇਰਾ ਟੈਸਟ ਲੈਣਾ नहाड़ांगे जदों मीं मूं आया। लै भी मैं भी तेरा टेस्ट लेना। अच्छा मेरी गल सुन एक टेस्ट होर दे आपदा और आए दस पंजाब च ट्रक किन्ने बड़े ਪੰਜਾਬ ਚ ਟਰੈਕਟਰ ਕਿੰਨੇ ਬੋੜੇ ਪੰਜਾਬ ਚ ਗੱਡੀਆਂ ਕਿੰਨੀਆਂ ਬਹੁਤ ਤੇ ਪੰਜਾਬ ਦੇ ਵਿੱਚ ਟ੍ਰੇਨਾਂ ਕਿੰਨੀਆਂ ਬੋੜੀਆਂ ਤੇ ਤੂੰ ਕਿਸੇ ਦੇ ਥੱਲੇ ਕਿਉਂ ਨਹੀਂ ਆਉਂਦਾ ਹੱਥ ਤੇ ਉਹ ਨਾਲਿਆ ਕਰ ਮਾਰਾਂ ਮਾਰਾਂ ਲੈ ਵੀ ਆ ਸਾਡਾ ਭਰਾ ਆ ਬਾਈ ਸ਼ਰੀਫ ਦਿਲਦਾਰ ਸਾਹਿਬ ਦੇ ਨਾਲ ਤਾਂ ਇਹਦੀ ਮੈਂ ਗੱਲ ਸੁਣਾਉਣਾ ਜਦੋਂ ਇਹਦਾ ਰਿਸ਼ਤਾ ਕਰਾਉਣਾ ਸੀ ਭਰਾਵਾ ਆਹੋ ਪ੍ਰਵੇਸ਼ ਅਫਤਰ ਸਾਹਿਬ ਅੱਛਾ ਅੱਛਾ ਇਹਦਾ ਜਦੋਂ ਮੈਂ ਰਿਸ਼ਤਾ ਕਰਾਉਣਾ ਫਿਰ ਮੈਂ ਭਰਾਵਾ ਲੈ ਗਿਆ ਸਾਰੇ ਇਹਨਾਂ ਨੂੰ ਨਾਲ ਨਾਲ ਲੈ ਗਿਆ
अपनी होने वाली भरजाई बोली की कहती फिर कहती वीरे तुसी किन्ने भैन भरा है। अच्छा तुसी किन्ने भैन भरा? वो कहना सौरी जी के पहला चार सी हम तेरे सने पांच हो जाएंगे। बड़े हार जाए कर ओ लाड़िया ओ मेरी गल सुन ओए तुसी बरात लेके गए सी मैं सुनया। हां बरात लेके गए सी फिर भरावा जदो बरात लेके गए। अच्छा भरावा जदो ਅਸੀਂ ਬਰਾਤ ਲੈ ਗਏ ਬਰਾਤੀ ਇੱਕ ਪਾਸੇ ਬਹਿ ਗਏ ਇੱਕ ਪਾਸੇ ਭਰਾਵਾ ਸਾਰੇ ਜਿਹੜੇ ਕੁੜੀ ਵਾਲੇ। ਅੱਛਾ ਆਨੰਦ ਹਜੇ ਹੋਣੇ ਸੀ ਹੋਏ ਨਹੀਂ ਭਰਾਵਾ ਜਦੋਂ ਸਾਰੇ ਬੈਠ ਬੂੜ ਗਏ। ਅੱਛਾ ਤੇ ਇੱਕ ਬੀਬੀ ਆਈ ਦੂਜੀ ਬੀਬੀ ਦੇ ਕੰਨ ਚ ਫੂਕ ਮਾਰਿਆ ਕਰੇ ਹਾਂ ਤੇ ਕਰਦੇ ਕਰਾਉਂਦੇ ਮੇਰੀ ਹੋਣ ਵਾਲੀ ਸੱਸ ਤੇ ਹੋਣ ਵਾਲੀ ਘਰ ਵਾਲੀ ਰਹਿ ਗਈ। ਅੱਛਾ ਜਦੋਂ ਭਰਾਵਾ ਹੋਣ ਵਾਲੀ ਘਰ ਵਾਲੀ ਰਹਿ ਗਈ ਤੇ ਮੇਰੀ ਸੱਸ ਦੇ ਵੀ ਕਿਸੇ ਨੇ ਕੰਨ ਜੀ ਚਾ ਕੇ ਫੂਕ ਮਾਰੀ। ਅੱਛਾ ਸੱਸ ਦੇ ਵੀ ਕੰਨ ਚ ਫੂਕ ਮਾਰੀ ਸੱਸ ਵੀ ਉਹਨੂੰ ਵੀ ਲੈ ਗਏ ਤੇ ਉਦੋਂ ਬਾਅਦ ਜਦੋਂ ਭਰਾਵਾ ਮੇਰੇ ਘਰ ਵਾਲੀ ਦੇ ਕੰਨ ਚ ਫੂਕ ਜਾ ਮਾਰਨ ਲੱਗੀ ਤੇ ਮੈਂ ਬਾਹੂ ਫੜ ਲਈ। ਕਿਉਂ? ਮੈਂ ਕਿਹਾ ਭਗਵਾਨ ਨੇ ਆਨੰਦ ਹਜੇ ਹੋਣੇ ਆ। ਅੱਛਾ ਕਹਿੰਦੀ ਆਨੰਦ ਨੁੰਦ ਬਾਅਦ ਚ ਹੁੰਦੇ ਰਹਿਣਗੇ ਆ ਟੂਟੀ ਆਈ ਆ ਮੈਂ ਤਾਂ ਪਾਣੀ ਭਰਨ ਚੱਲੀ। ਬੜੇ ਤੈਨੂੰ ਪਤਾ ਪਾਣੀ ਦਾ ਵੀ ਬਹੁਤ ਗੱਲ ਗਾਣਾ ਸੁਣਾ ਦੇ ਫਿਰ ਕਹਿੰਦਾ ਪਿੱਪਲ ਕਾ ਪੱਤਾ ਤੋੜ ਕੇ ਪਤੰਗ ਬਣਾਏਗੇ ਪਿੱਪਲ ਕਾ ਪੱਤਾ ਤੋੜ ਕੇ ਪਤੰਗ ਬਣਾਏਗੇ ਤੁਹਾਡੀ ਬੁੜੀ ਨੂੰ ਵੇਚ ਕੇ ਪਕੌੜੇ ਖਾਏਗੇ ਨਾਲੇ ਆਪ ਜੇ ਮੇਲੇ ਕਰਾਏਗੇ ਨਾਲੇ ਗੁਲਾਬ ਜਾਮਣਾ ਚੱਲ ਕੋਈ ਵਧੀਆ ਜੀ ਹੁਣ ਬੋਲੀ ਸੁਣਾਈ ਬੋਲੀ ਸੁਣਨੀ ਆ। ਉਹ ਬਾਰੀ ਬਰਸੀ ਖੱਟਣ ਗਿਆ ਸੀ ਖੱਟ ਖੱਟ ਕੇ ਲਿਆਂਦਾ ਸਾਈਕਲ ਬੋਤੇ ਤੇ ਚੜ੍ਹਦੀ ਦਾ ਚੈਨ ਚ ਫਸ ਗਿਆ ਪਹੁੰਚਾ। ਜਦੋਂ ਭਰਾਵਾ ਸਾਡੇ ਪਿੰਡ ਰਾਮਲੀਲਾ ਹੋਣ ਲੱਗੀ ਭਰਾਵਾ ਜਿਹੜਾ ਹਨੂੰਮਾਨ ਬਣਿਆ ਸੀ ਉਹ ਢਿੱਲਾ ਹੋ ਗਿਆ। ਚਾਣਕ ਕਹਿੰਦੇ ਵੀ ਹਨੂੰਮਾਨ ਦਾ ਰੋਲ ਕੌਣ ਕਰੂ ਕਹਿੰਦੇ ਫਟਾਫਟ ਹਨੂੰਮਾਨ ਵਰਗਾ ਨਾ ਬੰਦਾ ਲੱਭ ਕੇ ਲਿਆਓ ਹਨੂੰਮਾਨ ਵਰਗਾ ਬੰਦਾ ਲੱਭ ਲਿਆਂਦਾ ਭਰਾਵਾ ਉਹਨੂੰ ਉਵੇਂ ਵਰਦੀ ਪਵਾਤੀ ਹਾਂ। ਜਦੋਂ ਲੰਕਾ ਚ ਗਿਆ ਤੇ ਰਾਵਣ ਉਹਦੇ ਮਗਰ ਰਾਵਣ ਉਹਦੇ ਮਗਰ ਤੇ ਉਹ ਅੱਗੇ ਰਾਵਣ ਉਹਨੂੰ ਕਹਿੰਦਾ ਤੁਮ ਕੌਣ ਹੋ ਕਹਿੰਦਾ ਯਹਾਂ ਕੈਸੇ ਆਏ ਕਹਿੰਦਾ ਮੈਂ ਥੋੜੀ ਆਇਆ ਤੁਸੀਂ ਲੈ ਕੇ ਆਏ ਹਾਂ। ਉਦੋਂ ਬਾਅਦ ਫੇਰ ਭਰਾਵਾ ਦੇ ਦਗੜ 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 ਕਰਕੇ ਮਗਰ ਪੈਣ ਲੱਗਾ ਫੇਰ ਉਹ ਕਹਿੰਦਾ ਤੁਮ ਕੌਣ ਹੋ ਕਹਿੰਦਾ ਮੈਂ ਝਾਰਾ ਕਹਿ ਭੋਲੂ ਹਾਂ। ਹੋਏ ਆਉਂਦੀਆਂ ਨਸੀਬਾਂ ਨਾਲ ਇਹ ਕੜੀਆਂ ਹੋ ਆਉਂਦੀਆਂ ਨਸੀਬਾਂ ਨਾਲ ਇਹ ਕੜੀਆਂ ਤੇਰੇ ਸਿਰ ਨੂੰ ਸਜਾਇਆ ਲਾਲਾ ਫੁੱਲ ਕਲੀਆਂ ਤੇਰੇ ਸਿਰ ਨੂੰ ਸਜਾਇਆ ਲਾਲਾ ਫੁੱਲ ਕਲੀਆਂ ਆਉਂਦੀਆਂ ਨਸੀਬਾਂ ਨਾਲ ਇਹ ਕੜੀਆਂ ਧੰਨਵਾਦ ਜੀ। ਬਹੁਤ ਸਾਰੇ ਕਲਾਕਾਰ ਆ ਉਹਨਾਂ ਨੇ ਵੀ ਜਿਹੜਾ ਗਾਉਣਾ ਇਸ ਤੋਂ ਬਾਅਦ ਫਿਰ ਜਿਹੜਾ ਅੱਗੇ ਤੁਹਾਡਾ ਮਨੋਰੰਜਨ ਕਰਾਂਗੇ। ਬਹੁਤ ਬਹੁਤ ਧੰਨਵਾਦ। ਮਿਹਰਬਾਨੀ ਸ਼ੁਕਰੀਆ ਜੀ। ਸੋ ਪੰਜਾਬ ਦਾ ਮਾਣ ਪੰਜਾਬ ਦੀ ਸ਼ਾਨ ਮਾਝੇ ਮਾਲਵੇ ਦੁਆਬਾ।